ਪ੍ਰੋਗਰਾਮ ਦੇ ਵਿੱਚ ਆਪ ਸਭ ਦਾ ਇੱਕ ਵਾਰੀ ਦੁਬਾਰਾ ਫਿਰ ਨਿੱਘਾ ਸਵਾਗਤ ਹੈ। ਤੁਹਾਡੇ ਵੱਲੋਂ ਹਰ ਹਫਤੇ ਬਹੁਤ ਸਾਰੇ ਫੋਨ ਕਾਲਸ ਆਉਂਦੇ ਹਨ। ਅੱਜ ਦਾ ਜਿਹੜਾ ਕੁਐਸਚਨ ਸਾਡੇ ਤੱਕ ਪਹੁੰਚਿਆ ਹੈ, ਇਹ ਬੜਾ ਕੰਟਰੋਵਰਸ਼ੀਅਲ ਜਿਹਾ ਕੁਐਸਚਨ ਆ। ਇਸ ਕੁਐਸਚਨ ਦੀ ਤਾਂ ਤੁਹਾਨੂੰ ਸਮਝ ਇੱਕ ਲਾਈਨ 'ਚ ਹੀ ਲੱਗ ਜਾਣੀ ਆ, ਪਰ ਆਨਸਰ ਨੂੰ ਸਮਝਣ ਦੇ ਲਈ ਤੁਹਾਨੂੰ ਥੋੜਾ ਜਿਹਾ ਧਿਆਨ ਹੋਰ ਦੇਣਾ ਪਵੇਗਾ ਬੀਬੀ ਜੀ ਦੀ ਗੱਲ ਦੇ ਵੱਲ। ਸੋ ਆਓ ਪਹਿਲਾਂ ਭੈਣ ਜੀ ਉਹਨਾਂ ਦਾ ਪ੍ਰੋਗਰਾਮ ਸਵਾਗਤ ਕਰੀਏ, ਉਸ ਤੋਂ ਬਾਅਦ ਆਪਾਂ ਇਹ ਕੁਐਸਚਨ ਤੁਹਾਡੇ ਲਈ ਲੈ ਕੇ ਆਉਣੇ। ਭੈਣ ਜੀ ਪ੍ਰੋਗਰਾਮ ਸਵਾਗਤ ਜੀ ਆਇਆਂ ਨੂੰ ਜੀ। ਇਹ ਇੱਕ 19-20 ਸਾਲ ਦਾ ਮੁੰਡਾ ਹੈ ਜੀ, ਉਹਦੇ ਵੱਲੋਂ ਕੁਐਸਚਨ ਆਇਆ ਕੈਲਗਰੀ ਤੋਂ। ਇਹ ਕੁਐਸਚਨ ਸਾਡੇ ਤੱਕ ਪਹੁੰਚਿਆ। ਉਹ ਕਹਿੰਦੇ ਹਨ ਕਿ ਸੱਚਾ ਸਿੱਖ ਕੌਣ ਹੈ, ਜੋ ਮੀਟ ਖਾਂਦਾ ਹੈ ਜਾਂ ਫਿਰ ਨਾ ਖਾਣ ਵਾਲਾ ਸੱਚਾ ਸਿੱਖ ਆ। ਉਹ ਕਹਿੰਦਾ ਕਿ ਮੈਂ ਅੰਮ੍ਰਿਤਪਾਨ ਕਰਨਾ ਚਾਹੁੰਦਾ ਵਾਂ ਤੇ ਪਰ ਮੈਂ ਮੀਟ ਖਾਂਦਾ ਹਾਂ, ਤੇ ਮੇਰੇ ਪੇਰੈਂਟਸ ਕਹਿੰਦੇ ਹਨ ਕਿ ਪਹਿਲਾਂ ਮੀਟ ਛੱਡ ਤੇ ਉਸ ਤੋਂ ਬਾਅਦ ਵਿੱਚ ਅੰਮ੍ਰਿਤਪਾਨ ਕਰ ਲਵੀਂ। ਹੁਣ ਗੁਰੂ ਗ੍ਰੰਥ ਸਾਹਿਬ ਦੇ ਮੁਤਾਬਕ ਇਹਦਾ ਕੀ ਜਵਾਬ ਹੈ? ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਇਸ ਦਾ ਜਵਾਬ ਆਪਣੇ ਆਪ ਦੇ ਵਿੱਚ ਬਿਲਕੁਲ ਸਿੱਧਾ ਹੈ ਜੀ, ਪਰ ਇਹ ਬੜੀ ਦੁੱਖ ਦੀ ਗੱਲ ਹੈ ਕਿ ਸਿੱਖ ਕੌਮ ਦੇ ਵਿੱਚ ਉਸ ਗੁਰੂ ਪਾਤਸ਼ਾਹ ਜੀ ਦੇ ਸੁਨੇ ਦੇ ਅਨੇਕਾਂ ਵਾਰੀ ਅਖੰਡ ਪਾਠ ਹੋਏ ਜੀ, ਲੇਕਿਨ ਅਤੇ ਸੁਣਿਆ ਉਸ ਸੁਨੇ ਦੀ ਜਿਹੜੀ ਹੈ ਵਿਚਾਰ ਨਹੀਂ ਹੋਈ। ਠੀਕ ਹੈ। ਗੁਰੂ ਗ੍ਰੰਥ ਸਾਹਿਬ ਜੀ ਦੀ ਮੈਂ ਵਿਚਾਰ ਤੋਂ ਪਹਿਲੇ ਆਪ ਜੀ ਦੇ ਨਾਲ ਇਹ ਸਾਂਝ ਕਰਨਾ ਚਾਹੁੰਦੀ ਹਾਂ ਕਿ ਧਰਮ ਜਿਹੜਾ ਹੈ ਨਾ, ਉਹ 1 ਔਰ 2 ਮੋਰਲ ਔਰ ਐਥਿਕਸ ਦਾ ਨਾਮ ਨਹੀਂ ਹੈ। ਠੀਕ ਹੈ। ਅਸੀਂ ਇਹ ਨਹੀਂ ਬੇੜਾ ਕਰ ਲਈਏ ਕਿ ਜੋ ਮੀਟ ਖਾਂਦਾ ਹੈ ਉਹ ਸੱਚਾ ਸਿੱਖ ਹੈ ਜਾਂ ਨਹੀਂ ਖਾਂਦਾ ਉਹ ਸੱਚਾ ਸਿੱਖ ਹੈ। ਆਪਣੇ ਆਪ ਦੇ ਵਿੱਚ ਇਹ ਕਸਵੱਟੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਨਹੀਂ ਹੈਗੀ। ਠੀਕ ਹੈ। ਕਿਉਂਕਿ ਸੋ ਸਿੱਖ ਸਖਾ ਬੰਦਪ ਹੈ ਭਾਈ, ਜੋ ਗੁਰ ਕੇ ਪਾਣੇ ਵਿੱਚ ਆਵੇ, ਜੋ ਗੁਰੂ ਦੀ ਪੂਰੀ ਵਿਚਾਰਧਾਰਾ ਨੂੰ ਜੀਵਨ ਦੇ ਵਿੱਚ ਅਪਣਾਉਂਦਾ ਹੈ, ਉਹ ਸਿੱਖ ਹੈ ਸੱਚਾ। ਅੱਛਾ। ਆਪਣੇ ਪਾਣੇ ਜੋ ਚੱਲੇ ਪਾਈ, ਵਿਛੜ ਚੋਟਾਂ ਖਾਵੇ। ਗੁਰੂ ਪਾਤਸ਼ਾਹ ਜੀ ਕਹਿੰਦੇ ਨੇ ਜੋ ਆਪਣੀ ਮਨ ਦੀ ਮਰਜ਼ੀ ਕਰਦਾ ਹੈ ਉਹ ਜਿਹੜਾ ਹੈ ਸੱਚਾ ਸਿੱਖ ਨਹੀਂ ਹੈ। ਠੀਕ ਹੈ। ਰਹਿਤ ਮਰਿਆਦਾ ਜੋ ਕਰ ਸਿੱਖ ਕੋਡ ਆਫ ਕੰਡਕਟ ਬਣਿਆ ਹੋਇਆ, ਉਹਦੇ ਵਿੱਚ ਵੀ ਬੜਾ ਕਲੀਅਰ ਹੈ ਕਿ ਸਿੱਖ ਨੇ ਜਿਹੜਾ ਹੈ ਮਾਸ ਖਾਣਾ ਹੈ ਤਾਂ ਕਿਹੜਾ ਖਾਣਾ ਹੈ, ਹਲਾਲ ਵਾਲਾ ਨਹੀਂ ਖਾਣਾ, ਅਤੇ ਕੁੱਠਾ ਮਾਸ ਜਿਹੜਾ ਹੈ ਉਹ ਖਾ ਸਕਦਾ ਹੈ। ਇਹ ਰਹਿਤ ਮਰਿਆਦਾ ਦੇ ਵਿੱਚ ਸਿੱਖ ਰਹਿਤ ਮਰਿਆਦਾ ਕੋਡ ਆਫ ਕੰਡਕਟ ਦੇ ਵਿੱਚ ਇਹ ਬੜਾ ਕਲੀਅਰਲੀ ਮੈਂਸ਼ਨਡ ਹੈਗਾ ਹੈ। ਠੀਕ ਹੈ। ਉਹ ਗੱਲ ਵੱਖਰੀ ਹੈ ਕਿ ਅੰਮ੍ਰਿਤਪਾਨ ਕਰਨ ਵਕਤ ਉਹ ਰਹਿਤ ਮਰਿਆਦਾ ਕੋਈ ਆਪਣੀ ਪੜਦੇ ਹਨ, ਉਹ ਵਾਲੀ ਸਿੱਖ ਰਹਿਤ ਮਰਿਆਦਾ ਜਿਹੜੀ SGPC ਵੱਲੋਂ ਸਾਡੀ ਬਣੀ ਗਈ ਹੈ, ਠੀਕ ਹੈ, ਅਕਾਲ ਤਖਤ ਵੱਲੋਂ, ਉਸ ਨੂੰ ਪੜਿਆ ਹੀ ਨਹੀਂ ਜਾਂਦਾ। ਸੌਰੀ, 2 ਮਰਿਆਦਾਵਾਂ ਨੇ ਇੱਥੇ ਲਾਗੂ 2 ਨਹੀਂ ਬਣੀਆਂ ਨੇ ਜੀ, ਪਰ ਇੱਕ ਜਿਹੜੀ ਮੇਨ ਸਾਡੀ SGPC ਵੱਲੋਂ ਬਣੀ ਸੀ, ਓਕੇ, ਜਿਹੜੀ ਪੂਰੀ ਕੌਮ ਦੇ ਉੱਤੇ ਲਾਗੂ ਹੋਈ ਹੈ, ਉਸ ਨੂੰ ਲੋਕਾਂ ਨੇ ਫਾਲੋ ਨਹੀਂ ਕੀਤਾ ਬਹੁਤ ਹੱਦ ਤੱਕ। ਓਕੇ, ਉਹਦੇ ਚ ਇਨਕਲੂਡ ਖਾ ਸਕਦੇ ਆ ਜਿਹੜੀ ਹਾਂਜੀ ਉਹਦੇ ਚ ਹੈ। ਪਰ ਜਦੋਂ ਕਈ ਵਾਰੀ ਅੰਮ੍ਰਿਤ ਛਕਾਇਆ ਜਾਂਦਾ ਹੈ, ਉਹਦੇ ਵਿੱਚ ਜਿਹੜੇ ਛਕਾਉਣ ਵਾਲੇ ਨਹੀਂ ਕਰਦੇ, ਉਹ ਛਕਾਉਣ ਵਾਲੇ ਨੇ ਉਹ ਫਿਰ ਆਪਦੀ ਕੋਈ ਲਾ ਨਹੀਂ। ਚਲੋ ਠੀਕ, ਅੱਗੇ ਚਲੋ। ਹਾਂਜੀ, ਪਰ ਮੈਂ ਉਸ ਗੱਲ ਦੇ ਉੱਤੇ ਨਹੀਂ ਆ ਰਹੀ। ਮੈਂ ਜੋ ਤੁਹਾਨੂੰ ਗੱਲ ਲੈ ਕੇ ਆ ਰਹੀ ਹਾਂ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਵਿਚਾਰਧਾਰਾ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਨੇ ਪੂਰੀ ਮਨੁੱਖਤਾ ਨੂੰ ਇਸ ਉੱਤੇ ਕਿਵੇਂ ਰਹਿਨੁਮਾਈ ਕੀਤੀ ਹੈ। ਠੀਕ ਹੈ। 1289 ਆਈ ਥਿੰਕ ਪੰਨੇ ਦੇ ਉੱਤੇ ਸ਼ਬਦ ਹੈ, ਜਿਹਦੇ ਵਿੱਚ ਗੁਰੂ ਪਾਤਸ਼ਾਹ ਜੀ ਨੇ ਅੱਜ ਤੋਂ 500 ਸਾਲ ਪਹਿਲੇ ਮਨੁੱਖ ਨੂੰ, ਪਾਂਡੇ ਨੂੰ, ਜਿਹੜਾ ਕਿ ਚਤੁਰ ਸਿਆਣਾ ਬਣ ਕੇ ਜਿਹਨੇ ਇੱਕ ਮਨੁੱਖ ਨੂੰ ਗੁੰਮਰਾਹ ਕੀਤਾ ਧਰਮ ਦੇ ਮਾਰਗ ਤੇ, ਜਿਹੜਾ ਬਣਾਈ ਫਿਰਦਾ ਸੀ ਕਿ ਆ ਚੰਗਾ ਹੈ, ਆ ਮਾੜਾ ਹੈ, ਇਹ ਮਾੜਾ ਹੈ, ਉਸ ਨੂੰ ਐਡਰੈਸ ਕਰਕੇ ਸ਼ਬਦ ਜਿਹੜਾ ਉਹ ਲਿਖਿਆ ਹੈ ਕਿ ਮਾਸ ਮਾਸ ਕਰ ਮੂਰਖ ਝਗੜੇ, ਗਿਆਨ ਧਿਆਨ ਨਹੀਂ ਜਾਣੈ, ਕੌਣ ਮਾਸ ਕੌਣ ਸਾਖ ਕਹਾਵੈ, ਕਿਸ ਮੈਂ ਪਾਪ ਸਮਾਣੇ। ਕਿ ਤੂੰ ਧਰਮ ਦੇ ਨਾਮ ਦੇ ਉੱਤੇ, ਮਾਸ ਦੇ ਨਾਮ ਦੇ ਉੱਤੇ ਝਗੜੇ ਕਰਦਾ ਹੈ। ਤੈਨੂੰ ਨਹੀਂ ਪਤਾ ਕਿ ਸਾਗ ਔਰ ਮੀਟ ਦੇ ਵਿੱਚੋਂ ਕਿਹਦੇ ਵਿੱਚ ਮਾਸ ਹੈ ਤੇ ਕਿਹੜਾ ਨਹੀਂ, ਦੋਨੋਂ ਹੀ ਮਾਸ ਹਨ। ਗੁਰੂ ਪਾਤਸ਼ਾਹ ਜੀ ਨੇ ਇਹ ਪੂਰੇ ਸ਼ਬਦ ਦੇ ਵਿੱਚ, ਮੈਂ ਥੋੜਾ ਜਿਹਾ ਐਕਸਪਲੇਨ ਕਰਾਂਗੀ ਤਾਂ ਕਿ ਬੱਚਾ ਸਮਝ ਸਕੇ, ਤਾਂ ਇਹ ਇਸ ਸ਼ਬਦ ਨੂੰ ਆਪ ਵੀ ਪੜ੍ਹ ਸਕੇ। ਠੀਕ ਹੈ। ਕਹਿੰਦੇ ਨੇ ਇਹਦੇ ਵਿੱਚ, ਗੈਂਡਾ ਮਾਰ ਹੋਮ ਜਗ ਕੀਏ, ਦੇਵਤਿਆਂ ਕੇ ਬਾਣੇ, ਮਾਸ ਛੋੜ ਬੈਸ ਨੱਕ ਪਕੜੇ। ਅੱਛਾ। ਰਾਤੀ ਮਾਨਸ ਖਾਣੇ। ਆਮ ਹੁੰਦਾ ਕਿ ਜਿਹੜਾ ਮਨੁੱਖ ਮਾਸ ਨਹੀਂ ਖਾਂਦਾ, ਉਹ ਕਿਸੇ ਨੂੰ ਮਾਸ ਖਾਂਦਾ ਦੇਖ ਕੇ ਨੱਕ ਪਕੜ ਲੈਂਦਾ ਕਿ ਇਹ ਕੀ ਕਰਦਾ ਹੈ। ਹਾਂਜੀ, ਹੈ ਨਾ। ਤਾਂ ਗੁਰੂ ਪਾਤਸ਼ਾਹ ਜੀ ਨੇ ਉਸੇ ਟੋਨ ਵਿੱਚ ਹੀ ਕਿਹਾ ਅੱਛਾ, ਕਿ ਮਾਸ ਛੋੜ ਬੈਸ ਨੱਕ ਪਕੜੇ, ਰਾਤੀ ਮਾਨਸ ਖਾਣੇ। ਮੀਨਸ ਤੂੰ ਰਾਤੀ ਲੋਕਾਂ ਨੂੰ ਲੁੱਟਣ ਦੇ ਮਨਸੂਬੇ ਬਣਾਉਂਦਾ ਹੈ, ਚੀਟ ਕਰਨ ਦੇ ਕਿ ਸਵੇਰੇ ਦੁਨੀਆ ਵਿੱਚ ਕਿਵੇਂ ਚੀਟ ਕਰਨਾ ਹੈ। ਤੇ ਉਹ ਵੀ ਤਾਂ ਖਾਣਾ ਹੀ ਹੋ ਗਿਆ, ਉਹ ਖਾਣਾ ਹੋ ਗਿਆ। ਗੁਰੂ ਪਾਤਸ਼ਾਹ ਜੀ ਕਹਿੰਦੇ ਨੇ, ਫੜ ਕਰ ਲੋਕਾਂ ਨੂੰ ਸਮਝਾਵੇ, ਗਿਆਨ ਤਾਂ ਨਹੀਂ ਜਾਣੇ। ਕਹਿੰਦੇ ਨੇ ਤੂੰ ਪਾਂਡੇ, ਤੂੰ ਦੁਨੀਆ ਦੇ ਵਿੱਚ ਤੂੰ ਲੋਕਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਤੇ ਕਹਿੰਦੇ ਨੇ, ਨਾਨਕ ਅੰਧੇ ਸਿਓ ਕਿਆ ਕਹੀ ਹੈ, ਕਹੇ ਨਾ ਕਹਿਆ ਬੂਝੇ। ਕਿ ਇੱਕ ਜਿਹੜਾ ਗਿਆਨ ਤੋਂ ਅੰਧਾ ਮਨੁੱਖ ਹੈ, ਉਸ ਨੂੰ ਮੈਂ ਕੀ ਗੱਲ ਸਮਝਾਵਾਂ, ਮੈਂ ਨਹੀਂ ਸਮਝਾ ਸਕਦਾ। ਕਹਿੰਦੇ ਨੇ, ਅੰਧਾ ਹੋਏ ਸੀ ਅੰਧ ਕਮਾਵੇ, ਜਿਸ ਹਿਰਦੇ ਸੀ ਲੋਚਨ ਨਾਹੀ। ਜਿਹਦੇ ਕੋਲ ਹਿਰਦੇ ਦੀਆਂ ਅੱਖਾਂ ਨਹੀਂ ਨੇ ਨਾ,
ਉਹ ਅੰਨਾ ਹੈ। ਕਿਵੇਂ ਹੈ? ਕਹਿੰਦੇ ਨੇ ਮਾਤ ਪਿਤਾ ਕੀ ਰਕਤ ਨਿਪੰਨੇ ਮੱਛੀ ਮਾਸ ਨਾ ਖਾਈ। ਕਹਿੰਦੇ ਨੇ ਤੇਰਾ ਸਾਰਾ ਜੀਵਨ ਜਿਹੜਾ ਹੈ ਨਾ ਉਹ ਮਾਸ ਤੋਂ ਉਪਜਿਆ ਹੈ। ਮਾਤਾ ਪਿਤਾ ਕੇ ਰਕਤ ਤੋਂ ਜਿਹੜਾ ਤੂੰ ਪੈਦਾ ਹੋਇਆ ਨਾ ਉਹ ਵੀ ਮਾਸ ਦਾ ਰੂਪ ਹੈ। ਅਤੇ ਤੂੰ ਸੋਚ ਰਿਹਾ ਕਿ ਮੱਛੀ ਮਾਸ ਨਾ ਖਾਈ, ਤੂੰ ਇਹ ਵਾਲੀ ਗੱਲ ਕਰ ਰਿਹਾ ਤੇ ਇਹ ਤੇ ਐਵੇਂ ਹੋ ਗਈ ਅਪੱਖ ਪੱਖ ਹੈ। ਨਾ ਖਾਣ ਵਾਲੀ ਚੀਜ਼ ਜਿਹੜੀ ਹੈ ਤੂੰ ਉਹ ਖਾਂਦਾ ਹੈ, ਪਰਾਇਆ ਹੱਕ। ਠੀਕ ਹੈ, ਅਪੱਖ ਪੱਖ ਹੈ। ਪੱਖ ਤਜ ਛੋੜੈ, ਜਿਹੜੀ ਖਾਣ ਵਾਲੀ ਚੀਜ਼ ਹੈ ਤੂੰ ਉਸਨੂੰ ਤਜ ਰਿਹਾ ਹੈ। ਅੰਧ ਗੁਰੂ ਜਿਨ ਕੇਰਾ, ਜਿਨ੍ਹਾਂ ਦਾ ਅੰਧਾ ਗੁਰੂ ਹੈ ਨਾ ਉਹ ਇਹ ਵਾਲੀ ਸਿੱਖਿਆ ਦਿੰਦਾ ਹੈ। ਮਾਸੋ ਜੰਮੈ ਮਾਸੋ ਨਿੰਮੇ ਹਮ ਮਾਸੇ ਕੇ ਪਾਂਡੇ, ਗਿਆਨ ਧਿਆਨ ਕਿਛ ਸੂਝੇ ਨਾਹੀ ਚਤੁਰ ਕਹਾਵੈ ਪਾਂਡੇ। ਗੁਰੂ ਪਾਤਸ਼ਾਹ ਜੀ ਕਹਿ ਰਹੇ ਨੇ ਧਰਤੀ ਦੇ ਉੱਤੇ ਮਾਸ ਤੋਂ ਬਿਨਾਂ ਇਹ ਜੀਵਨ ਪੋਸੀਬਲ ਨਹੀਂ ਹੈ। ਉਹ ਪੰਡਿਤ ਨੂੰ ਚਤੁਰ ਕਹਿ ਰਹੇ ਨੇ। ਜੱਸੀ ਜੀ ਮੈਂ ਤੁਹਾਨੂੰ ਦੱਸਣਾ ਚਾਹਾਂਗੀ ਕਿ ਚਤੁਰ ਕਿਉਂ ਕਹਿ ਰਹੇ ਨੇ ਕਿ ਚਤੁਰ ਕਹਾਵੇ ਪਾਂਡੇ, ਕਿਉਂਕਿ ਪਾਂਡੇ ਦਾ ਕੰਮ ਸੀ ਕਿ ਲੋਕਾਂ ਦੇ ਕੋਲੋਂ ਦਾਨ ਲੈਣਾ। ਠੀਕ ਹੈ, ਕਹਿੰਦੇ ਨੇ ਜੇਕਰ ਤੂੰ ਲੋਕਾਂ ਦੇ ਕੋਲ ਦਾਨ ਲੈਂਦਾ ਹੈ, ਜੇ ਉਹ ਦਿਸੇ ਨਰਕ ਜਾਂਦੇ, ਤੈਨੂੰ ਲੱਗਦਾ ਹੈ ਕਿ ਮਾਸ ਖਾਣ ਵਾਲੇ ਨਰਕ ਹੀ ਜਾਣ ਵਾਲੇ ਨੇ, ਤਾਂ ਉਹਨਾਂ ਦਾ ਦਾਨ ਨਾ ਲੈਣਾ। ਤੂੰ ਉਹਨਾਂ ਕੋਲੋਂ ਦਾਨ ਕਿਵੇਂ ਲੈਂਦੇ ਆ? ਪਰ ਜੇ ਤੂੰ ਉਹਨਾਂ ਕੋਲੋਂ ਦਾਨ ਲੈਂਦਾ ਹੈ, ਦੇਂਦੇ ਨਰਕ, ਜਿਹੜੇ ਤੈਨੂੰ ਲੈਂਦੇ ਨਰਕ ਦੇਂਦੇ ਸਵਰਗ। ਕਹਿ ਰਹੇ ਨੇ ਕਿ ਜਿਹੜੇ ਤੈਨੂੰ ਦਾਨ ਦੇਣ ਉਹ ਨਰਕ ਜਾਣ, ਤੂੰ ਲੈਣ ਵਾਲਾ ਸਰਗ ਜਾਏ। ਦੇਖੋ ਇਹ ਤਿੰਗਾਣਾ, ਇਹ ਕਿਹੜੀ ਧੱਕੇ ਵਾਲੀ ਗੱਲ ਹੈ ਦੁਨੀਆ ਦੇ ਵਿੱਚ। ਤੂੰ ਇਹ ਕਿੱਥੋਂ ਸੱਚ ਆਇਆ? ਗੁਰੂ ਪਾਤਸ਼ਾਹ ਜੀ ਦਰਅਸਲ ਇਹ ਸਾਰੇ ਸ਼ਬਦ ਦੇ ਵਿੱਚ ਨਾ ਸਾਨੂੰ ਕਹਿ ਰਹੇ ਨੇ ਕਿ ਆਪ ਨਾ ਬੁੱਝੇ ਲੋਕ ਬੁਝਾਏ ਪਾਂਡੇ ਖਰਾ ਸਿਆਣਾ, ਕਿ ਪਾਂਡੇ ਤੂੰ ਸੱਚ ਨਹੀਂ ਸਮਝਦਾ। ਹੁਣ ਅੱਗੇ ਗੱਲ ਕਰਦੇ ਨੇ ਕਿ ਮੈਂ ਤੈਨੂੰ ਦੱਸਦਾ ਵਾਂ ਕਿ ਅਲਟੀਮੇਟਲੀ ਪਾਂਡੇ ਤੂੰ ਜਾਣੇ ਨਹੀਂ ਕਿੱਥੋਂ ਮਾਸ ਉਪੰਨਾ, ਇਹ ਮਾਸ ਕਿੱਥੋਂ ਪੈਦਾ ਹੁੰਦਾ ਹੈ ਤੈਨੂੰ ਪਤਾ ਨਹੀਂ। ਤੈਨੂੰ ਨਹੀਂ ਪਤਾ। ਠੀਕ ਹੈ। ਤੋਇਓ ਕਹਿੰਦੇ ਨੇ ਪਾਣੀ, ਤੋਇਓ ਅੰਨ ਕਪਾਹ ਉਪਜੈ, ਤੋਇਓ ਤ੍ਰਿਭਵਨ ਗੰਨਾ। ਤੋਇਓ ਮਤਲਬ ਪਾਣੀ ਤੋਂ ਹੀ, ਜਿੱਥੋਂ ਅੰਨ, ਜਿੱਥੋਂ ਕਪਾਹ, ਜਿੱਥੋਂ ਗੰਨਾ, ਜਿੱਥੋਂ ਤ੍ਰਿਭਵਨ ਸਾਰੀ ਸ੍ਰਿਸ਼ਟੀ ਪੈਦਾ ਹੁੰਦੀ ਹੈ ਜੀ। ਇਹ ਸਾਰੀ ਪਾਣੀ ਤੋਂ ਪੈਦਾ ਹੁੰਦੀ ਹੈ, ਜਿੱਥੋਂ ਹੀ ਪਹਿਲਾ ਪਾਣੀ ਜਿਉ ਹੈ, ਜਿੱਥੋਂ ਇਹ ਮਾਸ ਵੀ ਪੈਦਾ ਹੁੰਦਾ ਹੈ। ਕਹਿੰਦੇ ਨੇ ਏਤੇ ਰਸ ਛੋੜੈ ਹੋਵੇ ਸੰਨਿਆਸੀ, ਨਾਨਕ ਕਹੇ ਵਿਚਾਰਾ, ਕਿ ਜੇਕਰ ਤੂੰ ਇਹ ਸਾਰੇ ਰਸ ਛੱਡ ਦਵੇਂ ਨਾ ਤਾਂ ਤੈਨੂੰ ਮੈਂ ਸੰਨਿਆਸੀ ਮੰਨਾਂਗਾ। ਮੈਂ ਗੱਲ ਕਰਨ ਤੇ ਆ ਰਹੀ ਹਾਂ ਜਿਸ ਬੱਚੇ ਨੇ ਇਹ ਪ੍ਰਸ਼ਨ ਪੁੱਛਿਆ ਹੈ ਕਿ ਦਰਅਸਲ ਗੁਰੂ ਪਾਤਸ਼ਾਹ ਜੀ ਕਹਿਣਾ ਕੀ ਚਾਹ ਰਹੇ ਨੇ ਇਹ ਸਾਰੇ ਸ਼ਬਦ ਦੇ ਵਿੱਚ, ਜਿਹੜਾ ਇਤਨਾ ਇਨਕਲਾਬੀ ਸ਼ਬਦ ਹੈ। ਉਸ ਸ਼ਬਦ ਦੇ ਵਿੱਚ ਕਹਿਣਾ ਚਾਹ ਰਹੇ ਨੇ ਕਿ ਇਹ ਮਨੁੱਖ ਨੰਬਰ 1 ਕਿ ਤੇਰੀ ਮਾਸ ਤੋਂ ਉਤਪਤੀ ਹੋਈ ਹੈ। ਅੱਜ ਸਾਇੰਸ ਨੇ ਵੀ ਸਾਨੂੰ ਜਿਹੜਾ ਹੈ ਇਹ ਮੰਨ ਦਿੱਤਾ ਹੈ ਕਿ ਜਿੱਥੋਂ ਸਾਡਾ ਸ਼ੁਰੂ ਹੁੰਦਾ ਹੈ ਇੱਕ ਕਾਮਨ ਪਾਈਪ ਹੈ, ਉਸ ਪਾਈਪ ਦੇ ਅੱਗੇ ਦੋ ਹਿੱਸੇ ਹੁੰਦੇ ਨੇ, ਇੱਕ ਪਾਸੇ ਦੁੱਧ ਬਣਦਾ ਹੈ, ਦੂਜੇ ਪਾਸੇ ਮਾਸ ਬਣਦਾ ਹੈ। ਠੀਕ ਹੈ। ਸੋ ਬਟ ਸੋਰਸ ਜਿਹੜਾ ਹੈ ਸੇਮ ਹੈ। ਠੀਕ ਹੈ। ਗੱਲ ਇਹ ਨਹੀਂ ਹੈ ਕਿ ਅਸੀਂ ਪ੍ਰੋੜਤਾ ਦੇਣੀ ਹੈ ਕਿ ਨਹੀਂ ਜੀ ਤੁਸੀਂ ਮਾਸ ਖਾਓ, ਠੀਕ ਹੈ, ਜਾਂ ਤੁਸੀਂ ਨਹੀਂ ਖਾਓ। ਗੁਰਬਾਣੀ ਮੁਤਾਬਕ ਗੁਰੂ ਪਾਤਸ਼ਾਹ ਜੀ ਕਹਿੰਦੇ ਨੇ ਕਿ ਰਸ ਸੋਇਨਾ ਰਸ ਰੂਪਾ ਕਾਮਣ ਰਸ ਪਰਮਲ ਕੀ ਵਾਸ, ਰਸ ਕੋੜੇ ਰਸ ਸੇਜਾ ਮੰਦਰ ਰਸ ਮੀਠਾ ਰਸ ਮਾਸ, ਇਤੇ ਰਸ ਸ਼ਰੀਰ ਕੇ ਕੈ ਘਟ ਰਾਮ ਨਿਵਾਸ। ਕਹਿੰਦੇ ਨੇ ਤੈਨੂੰ ਕੋਈ ਵੀ ਰਸ ਲੱਗ ਜਾਏ ਨਾ ਤੇਰੇ ਅੰਦਰ ਸੱਚ ਦਾ ਨਿਵਾਸ ਨਹੀਂ ਹੋ ਸਕਦਾ। ਹੁਣ ਇੱਕ ਮਨੁੱਖ ਜਿਹੜਾ ਹੈ ਉਹ ਇਤਨੀ ਆਤਮਕ ਅਵਸਥਾ ਉੱਚੀ ਕਰ ਬੈਠਾ ਹੈ ਕਿ ਉਸਨੂੰ ਬੌਦਰ ਨਹੀਂ ਕਰਦਾ, ਆਪਣੇ ਜੀਵਨ ਦੇ ਮਨੋਰਥ ਵੱਲ ਚੱਲਦਾ ਪਿਆ ਹੈ, ਤਾਂ ਉਸਦੇ ਅੱਗੇ ਤੁਸੀਂ ਕੁਝ ਵੀ ਰੱਖ ਦੋ ਉਹ ਸ਼ੁਕਰਾਨੇ ਵਿੱਚ ਖਾ ਲੇ। ਪਰ ਦੂਜਾ ਮਨੁੱਖ ਜਿਹੜਾ ਹੈ ਸਾਗ ਦੇਖ ਕੇ ਵੀ 2 ਦੀਆਂ 10 ਰੋਟੀਆਂ ਖਾ ਜਾਵੇ, ਇਹ ਰਸ ਹੈ। ਹਾਂ, ਅੜਿਆ ਹੋਇਆ ਨਾ, ਜੇ ਤੱਕ ਅੜਿਆ ਹੋਇਆ। ਦੂਜਾ ਪੱਖ ਅਸੀਂ ਦੇਖਣਾ ਹੈ ਕਿ ਗੁਰਬਾਣੀ ਵਿੱਚ ਜਿਹੜੇ ਉੱਚੇ ਮਨੋਰਥ ਦੀ ਗੱਲ ਹੈ, ਅੱਜ ਬੰਦਾ ਸਿੰਘ ਬਹਾਦਰ ਨੂੰ ਗੁਰੂ ਪਾਤਸ਼ਾਹ ਜੀ ਨੇ ਦਿੱਤੀ, ਜਿਹੜਾ ਕਿ ਆਪਣੇ ਆਪ ਦੇ ਵਿੱਚ ਇੱਕ ਵੈਸ਼ਨੋ ਬਣ ਕੇ ਆਪਣਾ ਧਰਮ ਕਮਾ ਰਿਹਾ ਸੀ ਬੈਠਾ, ਠੀਕ ਹੈ, ਅਤੇ ਉਸਨੇ ਕਿਵੇਂ ਸਰਹੰਦ ਸਾਡੀ ਫਤਿਹ ਕੀਤੀ ਹੈ ਅਸੀਂ ਸਾਰੇ ਜਾਣਦੇ ਹਾਂ, ਠੀਕ ਹੈ। ਲੇਕਿਨ ਅਸੀਂ ਥੋੜਾ ਜਿਹਾ ਇਹ ਸਮਝਣਾ ਹੈ ਕਿ ਅੱਜ ਇਹ ਇਤਨਾ ਵੱਡਾ ਭੁਲੇਖਾ ਪਿਆ ਕਿਉਂ? ਇੱਕ ਤੇ ਪਾਂਡੇ ਨੇ ਭੁਲੇਖਾ ਪਾਇਆ, ਕਿਉਂਕਿ ਜਿਹੜੇ ਪੰਡਿਤ ਲੋਕ ਸੀ, ਜਿਹੜੇ ਚਤਰ ਲੋਕ ਸੀ ਉਦੋਂ ਦੇ, ਉਹਨਾਂ ਨੇ ਇੱਕ ਕਨਸੈਪਟ ਬਣਾਤਾ ਕਿ ਵੀ ਮਾਸ ਮਾੜਾ ਹੈ ਤੇ ਦਹੀਂ ਜਿਹੜੀਆਂ ਵੈਜੀਟੇਬਲ ਜੇ ਚੰਗੀਆਂ ਨੇ, ਸੋ ਇਹ ਖਾਓਗੇ ਤਾਂ ਨਰਕ ਵੱਲ ਜਾਓਗੇ, ਸਵਰਗ ਵੱਲ ਜਾਓਗੇ। ਹਾਂਜੀ, ਪਰ ਉਹ ਸਾਡੀ ਸਿੱਖ ਕੌਮ ਦੇ ਉੱਤੇ ਬਹੁਤ ਹਾਵੀ ਹੋ ਗਿਆ ਕਿ ਅੱਜ ਜਿਸ ਮਨੁੱਖ ਨੂੰ ਅਸੀਂ ਦੇਖਦੇ ਆ ਨਾ ਮਾਸ ਖਾਂਦੇ ਆ, ਅਸੀਂ ਇਮੀਡੀਏਟਲੀ ਸੋਚ ਲੈਂਦੇ ਆ ਕਿ ਇਹ ਧਾਰਮਿਕ ਹੋ ਹੀ ਨਹੀਂ ਸਕਦਾ, ਇਹ ਤਾਂ ਨਾਸਤਿਕ ਹੋ ਗਿਆ ਜੀ। ਹਾਂਜੀ, ਲੇਕਿਨ ਜਿਹੜੇ ਸ਼ਬਦ ਦੀ ਮੈਂ ਗੱਲ ਕਰ ਲੈਣੀ ਆ ਛੋਟੀ ਜੀ, ਕਿ ਜਿੱਥੇ ਕਹਿੰਦੇ ਨਾ ਕਬੀਰ ਮਾਛਲੀ ਸੁਰਾ ਪਾਂਗ ਜੋ ਜੋ ਪ੍ਰਾਣੀ ਖਾਏ, ਹੈ ਨਾ, ਮੈਂ ਇਹੀ ਕਹਿਣ ਲੱਗਾ ਸੀ, ਸੁਣਿਆ ਸੀ ਕਿਤੇ। ਹਾਂ ਜੀ, ਇਹ ਸ਼ਬਦ ਜਿਹੜਾ ਹੈ ਨਾ ਉਹਦੇ ਵਿੱਚ ਦਰਅਸਲ ਜਿਹੜਾ ਮਾਛਲੀ ਲਫ਼ਜ਼ ਹੈ ਨਾ
ਉਹ ਜਿੱਥੇ ਚਾਰ ਭਾਂਗ ਔਰ ਜਿਤਨੇ ਨਸ਼ੇ ਦੀ ਚੀਜ਼ਾਂ ਨੇ ਨਾ, ਉਹ ਮਾਛਲੀ ਵੀ ਗੁਜਰਾਤ ਦਾ ਇੱਕ ਨਸ਼ਾ ਹੈ, ਨਾ ਕਿ ਮਛਲੀ ਹੈ। ਨਾ ਕਿ ਮਛਲੀ ਹੈ। ਹਾਂ, ਓਕੇ। ਸੋ ਉਹ ਸ਼ਬਦ ਜਿਹੜਾ ਹੈ ਸਾਰੇ ਨਸ਼ਿਆਂ ਦੇ ਉੱਤੇ ਹੈਗਾ ਏ, ਨਾ ਕਿ ਪਾਰਟਿਕੂਲਰਲੀ ਵਿੱਚੋਂ ਇੱਕ ਦੂਸਰਾ ਲਫ਼ਜ਼ ਹੈ। ਠੀਕ ਹੈ, ਪਰ ਠੀਕ ਹੈ ਮੈਂ ਇਸ ਬੱਚੇ ਨੂੰ ਕਹਿਣਾ ਕਿ ਚਾਹਾਂਗੀ ਜੀ। ਕਿ ਧਰਮ ਜਿਹੜਾ ਹੈ ਨਾ, ਇੱਕ ਇਤਨੀ ਉੱਚੀ ਅਵਸਥਾ ਹੈ ਕਿ ਜੀਵਨ ਦਾ ਮਨੋਰਥ ਮਿਲ ਜਾਵੇ ਕਿ ਮੈਂ ਸਵੈ ਪੂਰਨਤਾ ਦੀ ਲਗਨ ਵੱਲ ਲੱਗ ਜਾਵਾਂ। ਜਿਸ ਮਨੁੱਖ ਨੂੰ ਸਵੈ ਪੂਰਨਤਾ ਦੀ ਲਗਨ ਲੱਗ ਜਾਏਗੀ ਨਾ, ਉਹ ਹਰ ਤਰ੍ਹਾਂ ਦੇ ਰਸ ਛੱਡ ਦੇਗਾ, ਨਾ ਕਿ ਇੱਕ ਸਿਰਫ ਅੜਿਆ ਰਸ ਨੂੰ ਰਹੇਗਾ। ਛੱਡ ਕੇ ਸੋਚੇਗਾ ਕਿ ਮੈਂ ਧਰਮ ਕਮਾ ਲਿੱਤਾ ਠੀਕ ਹੈ। ਹੈ। ਅਤੇ ਜੀਵਨ ਦੇ ਵਿੱਚ ਉਹ ਜੋ ਖਾਏਗਾ ਨਾ, ਉਹ ਕੀ ਹੋਏਗਾ, ਥੋੜਾ ਸੰਤੁਸ਼ਟੀ ਦੇ ਵਿੱਚ ਜੀਏਗਾ ਅਤੇ ਉਹਦੇ ਸ਼ੁਕਰਾਨੇ ਦੇ ਵਿੱਚ ਰਹੇਗਾ, ਲੇਕਿਨ ਇੱਕ ਹਾਇਰ ਪਰਪਸ ਵਾਸਤੇ ਕੰਮ ਕਰੇਗਾ, ਸਮਾਜ ਦੇ ਵਿੱਚੋਂ ਬੁਰਾਈਆਂ ਕੱਢਣ ਵਾਸਤੇ, ਕੁਰੀਤੀਆਂ ਕੱਢਣ ਵਾਸਤੇ ਅਤੇ ਸੱਚ ਦੇ ਪ੍ਰਚਾਰ ਵਾਸਤੇ, ਜੋ ਕਿ ਗੁਰੂ ਨਾਨਕ ਪਾਤਸ਼ਾਹ ਜੀ ਨੇ ਆਪਣੇ ਟਾਈਮ ਤੇ ਉਹ ਵਾਲੇ ਪ੍ਰਚਾਰਕ ਥਾਪੇ ਸਨ ਜੀ। ਤਾਂ ਇਨ ਦਾ ਐਂਡ ਮੈਂ ਸਾਰੀ ਸੰਗਤ ਨੂੰ ਕਹਿਣਾ ਚਾਹਾਂਗੀ ਕਿ ਤੁਸੀਂ ਆਪ ਗੁਰਬਾਣੀ ਦੀ ਪੜ੍ਹਾਈ ਕਰੋ, ਆਪ ਇਹਨਾਂ ਸ਼ਬਦਾਂ ਨੂੰ ਪੜ੍ਹੋ ਅਤੇ ਆਪ ਨਿਰਣਾ ਕਰੋ ਕਿ ਤੁਹਾਡਾ ਜੀਵਨ ਕਿੱਧਰ ਜਾ ਰਿਹਾ, ਤੁਹਾਡੇ ਅੰਦਰ ਕਿਹੜੇ ਕਿਹੜੇ ਰਸ ਨੇ ਜਿਹੜੇ ਭਰੇ ਹੋਏ ਨੇ, ਅਤੇ ਉਹਨਾਂ ਰਸਾਂ ਦੇ ਉੱਤੇ ਚੱਲ ਕੇ ਤੁਹਾਡੇ ਅੰਦਰ ਰੱਬ ਦਾ ਨਾਮ ਦਾ ਨਿਵਾਸ ਹੋ ਹੀ ਨਹੀਂ ਹੋ ਸਕਦਾ। ਸਕਦਾ, ਨਹੀਂ ਹੋ ਲੇਕਿਨ ਜੇਕਰ ਅਸੀਂ ਖਾਲੀ ਮਾਸ ਤੇ ਝਗੜਾ ਕਰਾਂਗੇ ਤਾਂ ਗੁਰੂ ਪਾਤਸ਼ਾਹ ਜੀ ਸਾਨੂੰ ਵੀ ਕਹਿਣਗੇ, ਭਾਂਡੇ ਤੂੰ ਖਰਾ ਸਿਆਣਾ ਹੈ, ਤੈਨੂੰ ਪਤਾ ਨਹੀਂ ਹੈ ਕਿ ਇਹ ਕਿੱਥੋਂ ਮਾਸ ਪੈਦਾ ਹੋਇਆ ਤੇ ਕਿੱਥੋਂ ਜਿਹੜਾ ਹੈ ਸਾਗ ਪੈਦਾ ਬੜਾ ਹੋਇਆ। ਕਲੀਅਰ ਜੇ ਸਮਝ ਲੱਗਦਾ, ਕਿਉਂਕਿ ਗੁਰਮੁਖੀ ਦੇ ਵਿੱਚ ਹੈ, ਪਰ ਜੇ ਤੁਸੀਂ ਨੂੰ ਗੁਰਮੁਖੀ ਵਿੱਚ ਵੀ ਪੜੋ ਤਾਂ ਤੁਹਾਨੂੰ ਸਮਝ ਲੱਗਦੀ ਹੈ ਕਿ ਗੁਰੂ ਨਾਨਕ ਸਾਹਿਬ ਦਾ ਕੀ ਸੁਨੇਹਾ ਹੈ, ਕੀ ਸੁਣਿਆ ਹੈ। ਠੀਕ ਹੈ। ਸੋ ਬੜੀ ਆਸ ਹੈ ਜੀ ਕਿ ਅੱਜ ਦਾ ਜਿਹੜਾ ਟੌਪਿਕ ਹੈ ਬਹੁਤ ਕਲੀਅਰ ਹੈ, ਪਰ ਫਿਰ ਵੀ ਜੇਕਰ ਕੁਐਸਚਨ ਕੋਈ ਬਚਿਆ ਹੋਵੇ, ਸਾਨੂੰ ਫੋਨ ਕਰਨ ਦੀ ਬਜਾਏ ਪਹਿਲਾਂ ਤੁਸੀਂ ਗੁਰਬਾਣੀ ਨੂੰ ਆਪ ਪੜੋ, ਵਿਚਾਰੋ, ਉਹਦਾ ਟੀਕਾ ਲੈ ਕੇ ਪੜੋ। ਪਰ ਫਿਰ ਵੀ ਕਈ ਵਾਰੀ ਕੋਈ ਕੁਐਸਚਨ ਬਚ ਜਾਂਦੇ ਹਨ, ਸਾਨੂੰ ਕਾਲ ਕਰੋ।